सत श्रीकाल जी, वेलकम बैक टू माई अनदर न्यू ब्लॉग। सो नवी वीडियो के वेलकम करदा एक होर सैकेंड हैंड मोबाइल की वीडियो जो कि थोड़े लिए स्पैशल होने वाली है, तो नवे ऑफर के नाल। तो बाकी प्रीत भाई को पहुँच चुके हैं, तो पूछांगे कि नवे ऑफर है, तो कि मोबाइल इस टाइम अवेलेबल है। सत श्रीकाल भाई, की हाल है? ਠੀਕ ਆ ਭਾਜੀ। ਤੇ ਬਾਕੀ ਕਿਹੜੇ ਕਿਹੜੇ ਮੋਬਾਈਲ ਆਪਣੇ ਕੋਲ ਅੱਜ ਦੇ ਦਿਨ ਦੇ ਵਿੱਚ ਅਵੇਲੇਬਲ ਆ, ਤੇ ਪਲੱਸ ਆਫਰ ਕਿਹੜਾ ਨਵਾਂ ਲੈ ਕੇ ਆਏ ਸਾਡੇ ਲਈ? ਵੀਰੇ ਆਫਰ ਤਾਂ ਇਹ ਕਿ ਜੋ ਹੋਇਆ ਬੈਸਟ ਟੂ ਬੈਸਟ ਰੇਟ ਹੋਏਗਾ ਵਧੀਆ। ਹਾਂ, ਤੇ ਫੋਨ ਇਸ ਟਾਈਮ 7 ਤੋਂ ਲੈ ਕੇ ਤੁਹਾਨੂੰ ਮਿਲ ਜਾਣਗੇ, 13 ਪ੍ਰੋ ਮੈਕਸ ਤੱਕ ਮਿਲ ਜਾਣਗੇ। ਅੱਛਾ ਜੀ, ਹਾਂਜੀ। ਤੇ ਆਈ ਹੋਪ ਕਸਟਮਰ ਦੀ ਜੋ ਰੇਟਿੰਗ ਆ ਅੱਛੀ ਆਈ ਹੋਵੇਗੀ। ਹਾਂ ਹਾਂ, ਕਸਟਮਰ ਦਾ ਤਾਂ ਵੀਰੇ ਰਿਵਿਊ ਵਧੀਆ ਆ ਰਿਹਾ ਆਪਾਂ ਨੂੰ, ਤੇ ਕਸਟਮਰ ਵੀ ਕਾਫੀ ਆ ਰਹੇ ਨੇ ਆਪਣੇ YouTube ਤੇ। ਤਾਂ ਦੀ ਗੱਲ ਨਹੀਂ, ਠੀਕ ਆ। ਅਤੇ ਬਾਕੀ ਕਈ ਵੀਡੀਓਜ਼ ਬਣ ਚੁੱਕੀਆਂ, ਅਤੇ ਅੱਜ ਇੱਕ ਹੋਰ ਨਵੀਂ ਵੀਡੀਓ ਆ, ਅਤੇ ਦੇਖਦੇ ਹਾਂ ਕਿਹੜਾ ਮੋਬਾਈਲ ਸਾਡੇ ਕੋਲ ਅਵੇਲੇਬਲ ਆ। ਸਟਾਰਟਿੰਗ ਭਾਅ ਜੀ ਕਿਤੇ ਤੋਂ ਕਰੋਗੇ? ਸਟਾਰਟਿੰਗ ਵੀਰੇ ਆਈਫੋਨ 7 ਤੋਂ ਹੋ ਜਾਏਗੀ ਨੋਰਮਲੀ। ਠੀਕ ਹੈ ਜੀ। ਅਤੇ ਆਈਫੋਨ 7 ਆਪਣੇ ਕੋਲ i7 32GB ਤੋਂ ਸਟਾਰਟਿੰਗ ਹੋ ਜਾਏਗੀ ਵੀਰੇ। ਅੱਛਾ ਜੀ। ਇਹਦੇ ਵਿੱਚ ਕਲਰ ਤੁਹਾਨੂੰ ਤਿੰਨੇ ਮਿਲ ਜਾਣਗੇ, ਠੀਕ ਹੈ ਜੀ? ਠੀਕ ਹੈ। ਗੋਲਡ ਮਿਲ ਜਾਏਗਾ, ਰੋਜ਼ ਗੋਲਡ ਮਿਲ ਜਾਏਗਾ, ਸਿਲਵਰ ਮਿਲ ਜਾਏਗਾ, ਬਲੈਕ ਵੀ ਮਿਲ ਜਾਏਗਾ ਇਹਦੇ ਵਿੱਚ। ਇਹਦਾ ਪ੍ਰਾਈਸ ਰਹਿਣ ਵਾਲਾ ਹੁਣ ਸਿਰਫ ਔਰ ਸਿਰਫ 9,500 ਰੁਪਏ। ਸਾਡੇ 9,000 ਦੇ? ਹਾਂਜੀ। ਤੇ ਕਿੰਨਾ ਡ੍ਰ੾ਪ ਹੋਇਆ ਪ੍ਰਾਈਸ? ਇਹ ਪਹਿਲਾਂ ਸੀਗਾ ਵੀਰੇ, ਇਹਦਾ ਪ੍ਰਾਈਸ 10,500 ਸੀਗਾ, 10,500-11,000, ਹੁਣ 9,500 ਹੋ ਗਿਆ। ਪਹਿਲਾਂ ਨਾਲ ਕੀ ਕੀ ਮਿਲੂਗਾ? ਚਾਰਜਰ ਵਗੈਰਾ? ਚਾਰਜਰ ਨਹੀਂ ਹੋਏਗਾ ਵੀਰੇ ਨਾਲ, ਉਹ ਅਲੱਗ ਕਸਟਮਰ ਨੂੰ ਲੈਣਾ ਪਏਗਾ। ਅੱਛਾ। ਤੇ 1 ਮਹੀਨੇ ਦੀ ਗਰੰਟੀ ਹੋਏਗੀ, ਆਲ ਜੈਨੂਇਨ ਸੈੱਟ ਹੋਏਗਾ। ਅੱਛਾ। ਤੇ ਆਰਾਮ ਨਾਲ ਬੰਦਾ ਚੈੱਕ ਕਰੇ, ਕੋਈ ਨਹੀਂ ਜੀ ਕੰਪਲੇਂਟ ਵਾਲੀ ਚੀਜ਼ ਨਹੀਂ ਹੋਏਗੀ ਜੈਨੂਇਨ ਸੈੱਟ। ਬਾਕੀ ਚਾਰਜਰ ਨਾਲ ਨਹੀਂ ਹੈਗਾ, ਤੇ ਬਾਕੀ ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰਕੇ ਲੈ ਸਕਦੇ ਹੋ ਚੀਜ਼। ਤੇ ਆਈਫੋਨ 7 ਕਿੰਨੇ ਜੀਬੀ? 32GB ਵੀਰੇ। 128GB ਲੈਣਾ 10,500 ਦਾ ਪਏਗਾ, 1,000 ਰੁਪਏ ਦਾ ਫਰਕ ਆ। ਠੀਕ ਹੈ। ਕਲਰ ਵਗੈਰਾ ਸਾਰੇ? ਕਲਰ ਸਾਰੇ ਅਵੇਲੇਬਲ ਆ। ਓਕੇ। ਬਟ ਇਹ ਕਿ ਜੇ ਕਿਸੇ ਨੇ ਵੀ ਆਣਾ ਬਸ ਕਾਲ ਕਰਕੇ ਆਵੇ। ਅੱਛਾ। ਬਿਨਾਂ ਕਾਲ ਕਰਕੇ ਨਾ ਆਵੇ, ਕਈ ਵਾਰੀ ਬਸ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ। 6801B223। ਠੀਕ ਹੈ ਜੀ। 6 2 801 2023। ਹਾਂਜੀ। ਤੇ ਬਾਕੀ ਨੈਕਸਟ ਕਿਹੜਾ ਸਰ? ਨੈਕਸਟ ਵੀਰੇ ਇਸ ਤੋਂ ਬਾਅਦ ਆ ਜਾਏਗਾ 7+ ਆ ਜਾਏਗਾ ਜੀ। 7+। ਓਕੇ। 7+ ਤੇ ਇਹਦੇ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, ਵਿੱਚ ਬਲੈਕ ਵੀ ਮਿਲ ਜਾਣਗੇ, ਰੋਜ਼ ਗੋਲਡ ਵੀ ਮਿਲ ਜਾਏਗਾ, ਗੋਲਡ ਵੀ ਮਿਲ ਜਾਏਗਾ। ਦੋ ਕਲਰ ਆ? ਹਾਂਜੀ। ਨਹੀਂ, ਗੋਲਡ ਵੀ ਅਵੇਲੇਬਲ ਆ, ਗੋਲਡ ਵੀ ਮਿਲ ਜਾਏਗਾ। ਹਾਂਜੀ। ਤੇ ਕੰਡੀਸ਼ਨ ਬਿਲਕੁਲ ਸਾਫ਼ ਰਹਿਣ ਵਾਲੀ ਇਹਦੇ ਵਿੱਚ, ਤੇ ਪ੍ਰਾਈਸ ਸਿਰਫ ਔਰ ਸਿਰਫ ਤੁਹਾਨੂੰ ਯੂਟਿਊਬ ਕਰਕੇ ਲਾਸਟ ਪਏਗਾ 12,000 ਰੁਪਏ। ਓਲ ਜੈਨੂਇਨ ਸੈੱਟ ਹੋਏਗਾ, 80+ ਬੈਟਰੀ ਹੈਲਥ ਹੋਏਗੀ ਜੀ, ਤੇ 1 ਮਹੀਨੇ ਦੀ ਗਰੰਟੀ। ਚਾਰਜਰ ਤੁਹਾਨੂੰ ਅਲੱਗ ਤੋਂ ਬਾਏ ਕਰਨਾ ਪਏਗਾ, ਆਪਣੇ ਕੋਲ ਮਿਲ ਜਾਏਗਾ, ਆਪਾਂ ਪ੍ਰੋਵਾਈਡ ਕਰਾ ਦਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਤੇ ਬਾਕੀ ਇੱਕ ਇਹ ਚੀਜ਼ ਦੱਸੋ, ਅਗਰ ਕਸਟਮਰ ਕੋ ਆਪਣਾ ਕੋਈ ਪੁਰਾਣਾ ਮੋਬਾਈਲ ਆ, ਉਹ ਸੇਲ ਕਰਕੇ ਤੁਹਾਡੇ ਕੋਲ ਪਰਚੇਸ ਕਰ ਸਕਦਾ ਨਵਾਂ ਮੋਬਾਈਲ? ਹਾਂਜੀ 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 ਵੀਰੇ, ਪੁਰਾਣਾ ਬੰਦੇ ਨੇ ਕਿਸੇ ਨੇ ਫੋਨ ਵਿੱਚ ਕਟਾਣਾ ਤਾਂ ਕਟਾ ਸਕਦਾ, ਬਟ ਚੀਜ਼ ਸਾਫ਼ ਹੋਣੀ ਚਾਹੀਦੀ ਹੈ, ਫਨਾਸ ਨਾ ਹੋਵੇ ਤੇ ਸਮਾਨ ਸਾਰਾ ਨਾਲ ਹੋਵੇ। ਤੇ ਡੀਲ ਐਂਡਰੋਇਡ 'ਚ ਵੀ ਕਰਦੇ ਹੋ? ਐਂਡਰੋਇਡ 'ਚ ਵੀ ਡੀਲ ਕਰਦੇ ਹਾਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ ਕਿ ਆਪਾਂ ਐਂਡਰੋਇਡ 'ਚ ਨਹੀਂ ਕਰਦੇ, ਐਂਡਰੋਇਡ 'ਚ ਵੀ ਡੀਲ ਹੁੰਦੀ ਹੈ ਆਪਣੇ ਕੋਲ। ਤੇ ਬਾਕੀ ਇੰਸਟਾਲਮੈਂਟ ਹੋ ਸਕਦੀ ਹੈ ਤੁਹਾਡੇ? ਇੰਸਟਾਲਮੈਂਟ ਵੀਰੇ ਓਨਲੀ ਕ੍ਰੈਡਿਟ ਕਾਰਡ ਤੇ ਬਣਦੀ ਹੈ ਆਪਣੇ ਕੋਲ, ਇਮੇਜ ਕ੍ਰੈਡਿਟ ਕਾਰਡ ਤੇ। ਠੀਕ ਹੈ ਜੀ। ਤੇ ਬਾਕੀ ਜਿਹੜੀ ਸ਼ਿਪਿੰਗ ਆ, ਆਲ ਇੰਡੀਆ ਸ਼ਿਪਿੰਗ, ਜਿੱਥੇ ਮਰਜ਼ੀ ਕਰਾ ਲਓ ਇੰਡੀਆ ਦੇ ਵਿੱਚ, ਹਰ ਜਗ੍ਹਾ ਹੋ ਜਾਏਗੀ। ਅੱਛਾ, ਠੀਕ ਹੈ। ਬਸ ਇਹ ਕਿ ਪੇਮੈਂਟ ਤੁਹਾਡੀ ਐਡਵਾਂਸ ਹੋਣੀ ਚਾਹੀਦੀ ਹੈ, ਸ਼ਿਪਿੰਗ ਹਰ ਜਗ੍ਹਾ ਹੋ ਜਾਏਗੀ ਤੁਹਾਡੀ। ਬਾਕੀ ਨੈਕਸਟ ਕਿਹੜਾ ਆਪਣੇ ਕੋਲ ਮੋਬਾਈਲ? ਨੈਕਸਟ ਇਸ ਤੋਂ ਅੱਗੇ ਆ ਜਾਏਗਾ ਆਈਫੋਨ 8। ਆਈਫੋਨ 8। ਓਕੇ। ਆਈਫੋਨ 8 ਦੇ ਵਿੱਚ ਤੁਹਾਨੂੰ ਬਲੈਕ ਵੀ ਮਿਲ ਜਾਏਗਾ, ਗੋਲਡ ਵੀ ਮਿਲ ਜਾਏਗਾ ਕਲਰ। ਠੀਕ ਹੈ ਜੀ। ਠੀਕ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ, ਕੰਡੀਸ਼ਨ ਸਾਫ਼ ਪਈਆਂ ਹੋਈਆਂ, ਹਲਕਾ ਫੁਲਕਾ ਮਾਈਨਰ ਸਕ੍ਰੈਚ ਹੋ ਸਕਦਾ ਕਿਸੇ ਸੈੱਟ 'ਤੇ, ਵੈਸੇ ਤਾਂ ਸਟੋਕ ਪਿਆ ਹੋਇਆ ਆਪਣੇ ਕੋਲ। ਅਤੇ ਕਿਹੜਾ ਕਲਰ ਆ? ਗ੍ਰੇ? ਨਹੀਂ, ਇਹ ਵੀਰੇ ਗ੍ਰੇ ਕਲਰ ਆ ਗਿਆ, ਇਹਦੇ 'ਚ ਗੋਲਡ ਲੈਣਾ, ਗੋਲਡ ਵੀ ਪਿਆ ਆਪਣੇ ਕੋਲ। ਠੀਕ ਹੈ ਜੀ। ਇਹ ਸਿਰਫ ਔਰ ਸਿਰਫ ਤੁਹਾਨੂੰ ਪਏਗਾ 12,000 ਰੁਪਏ ਦਾ। 12,000 ਦੇ ਵਿੱਚ ਆਈਫੋਨ 8। ਠੀਕ ਹੈ ਜੀ। ਹਾਂਜੀ। ਅਤੇ ਬਾਕੀ ਚੈੱਕ ਕਰ ਸਕਦੇ ਹੋ ਕੀ ਪ੍ਰਾਈਸ ਦੱਸਿਆ ਇਹਦਾ? 12,000 ਰੁਪਏ ਦਾ ਵੀਰੇ। 12,000 ਦੇ ਵਿੱਚ। ਅਤੇ ਅਗਰ ਮੇਰਾ ਨਾਮ ਲੈ ਕੇ ਕੋਈ ਆਉਂਦਾ, ਕੋਈ ਪ੍ਰਾਈਸ ਦਾ? ਪ੍ਰਾਈਸ ਵੀਰੇ ਪਹਿਲਾਂ ਹੀ ਡਿਸਕਾਊਂਟ ਕਰਕੇ ਹੀ ਆ, ਐਵੇਂ ਤੁਹਾਨੂੰ ਕਹੀਏ। ਹੁਣ ਕਈ ਕਸਟਮਰ ਆ ਜਾਂਦੇ ਆ, ਇਹ ਵੀ ਬਸ ਤੁਹਾਡੀ ਯੂਟਿਊਬ ਚੈਨਲ ਕਰਕੇ ਕਿ ਤੁਸੀਂ ਆਪਣੇ ਨਾਲ ਪ੍ਰੇਮ ਪਿਆਰ ਨਾਲ। ਤੇ ਬਾਕੀ ਇੱਕ ਤੁਹਾਨੂੰ ਚੀਜ਼ ਦੱਸਦਾ, ਕਿਸੇ ਨੇ ਵੀ ਆਉਣਾ ਤਾਂ ਬਲੌਗ ਦੇ ਚੈਨਲ ਦਾ ਨਾਮ ਲੈ ਕੇ ਜਾਂ ਦੱਸ ਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਇਦਾਂ ਪਤਾ ਨਹੀਂ ਲੱਗਦਾ ਵੀ ਤੁਹਾਨੂੰ, ਤਾਂ ਕਿ ਤੁਸੀਂ ਤੁਹਾਨੂੰ ਡਿਸਕਾਊਂਟ ਮਿਲ ਸਕੇ। ਠੀਕ ਹੈ ਜੀ। ਜੋ ਚੀਜ਼ਾਂ ਤੁਹਾਨੂੰ ਦੱਸਦੇ ਹਾਂ ਉਹ ਤੁਹਾਨੂੰ ਇਸ ਵੀਡੀਓ ਤੋਂ ਅੱਗੇ ਜੋ ਵੀ ਇਹ ਚੀਜ਼ਾਂ ਦੱਸੀਆਂ ਤੁਹਾਨੂੰ ਉਹੀ ਪਤਾ ਲੱਗ ਸਕਣ। ਬਿਲਕੁਲ ਬਿਲਕੁਲ। ਬਾਕੀ ਨੈਕਸਟ ਕਿਹੜਾ ਆਪਣੇ ਕੋਲ? ਇਸ ਤੋਂ ਅੱਗੇ ਆ ਜਾਏਗਾ ਫਿਰ 8+ ਆ ਜਾਏਗਾ ਜੀ। ਅੱਛਾ। 8+ ਦੇ ਵਿੱਚ ਦੋ ਪੀਸ ਪਏ ਹੋਏ ਨੇ। ਸੇਮ ਮਿਲ ਰਿਹਾ ਨਾ, ਬੋਡੀ ਦੇ ਸਾਥ ਮਿਲ ਰਿਹਾ। 8+। ਓਕੇ। ਜ਼ਿਆਦਾ ਡਿਮਾਂਡਿੰਗ ਜਾ ਕਲਰ ਹੈ ਨਾ? ਹਾਂਜੀ। ਰੋਜ਼ ਗੋਲਡ ਔਰ ਰੈੱਡ ਮਿਲ ਜਾਏਗਾ ਬਾਈ। ਠੀਕ ਆ ਜੀ। ਆਹ ਦੋ ਕਲਰ ਹੈਗੇ ਆ, ਤੇ ਬਾਕੀ ਔਨ ਦੀ ਸਪੋਰਟ ਕੋਈ ਵੀ ਪ੍ਰੋਵਾਈਡ ਕਰਾ ਸਕਦੇ ਆ ਤੁਸੀਂ? ਹਾਂ ਵੀਰੇ, ਪ੍ਰੋਵਾਈਡ ਕਰਾ ਦਾਂਗੇ ਅਗਰ ਕਿਸੇ। ਤੇ ਬਾਕੀ ਕੰਡੀਸ਼ਨ ਵਾਈਜ਼ ਬਹੁਤ ਵਧੀਆ ਚੀਜ਼ ਆ, ਤੇ ਤੁਸੀਂ ਆਪ ਆ ਕੇ ਚੈੱਕ ਕਰੋ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ। ਤੇ ਕੀ ਪ੍ਰਾਈਸ ਹੈ ਇਹਦਾ ਵੀਰੇ? ਇਹ ਬਿਲਕੁਲ ਸਾਫ਼ ਨੀਟ ਐਂਡ ਕਲੀਨ ਕੰਡੀਸ਼ਨ ਦੇ ਵਿੱਚ ਲੈਣਾ ਤੁਹਾਨੂੰ 16,500 ਦਾ ਪਏਗਾ। ਅਗਰ ਬੈਟਰੀ ਸਰਵਿਸ 'ਤੇ ਲੈਣਾ ਤਾਂ 15,500 ਦਾ ਪਏਗਾ। ਸੈੱਟ ਦੋਨੇ ਜੈਨੂਇਨ ਨੇ, ਕੋਈ ਖੁੱਲਿਆ ਜਾਂ ਰਿਪੇਅਰ ਸੈੱਟ ਨਹੀਂ ਹੈ, ਨੀਟ ਐਂਡ ਕਲੀਨ ਕੰਡੀਸ਼ਨ ਹੈ ਜੀ। ਠੀਕ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਹ ਨਹੀਂ ਕਿ ਮਤਲਬ ਕੋਈ ਰਿਪੇਅਰ ਵਾਲੀ ਚੀਜ਼ ਨਹੀਂ ਹੈਗੀ। ਠੀਕ ਹੈ। ਹਾਂ। ਤੇ ਬਾਕੀ ਨੈਕਸਟ ਕਿਹੜਾ ਆਪਣੇ ਕੋਲ? ਇਸ ਤੋਂ ਅੱਗੇ ਆ ਜਾਏਗਾ ਭਾਅ ਜੀ
ਤੇ ਬਾਕੀ ਸਾਰਾ ਜਾਨੂ ਮੋਬਾਈਲ ਕੱਢਦੇ ਆ ਤੇ ਬਾਕੀ ਸਟੋਕ ਦਿਖਾਇਓ ਕਿੰਨਾ ਕੁ ਪਿਆ ਆਪਣੇ ਕੋਲ ਤੇ ਕਾਫੀ ਸਾਰਾ ਸਟੋਕ ਅਵੇਲੇਬਲ ਆ ਤੁਸੀਂ ਇਦਾਂ ਨਾ ਸੋਚੋ ਵੀ ਇੱਕ ਦੋ ਮੋਬਾਈਲ ਜਾਂ ਕੁਛ ਵੀ ਔਨ ਦੀ ਸਪੋਰਟ ਤੁਹਾਨੂੰ ਸਾਰਾ ਕੁਛ ਪ੍ਰੋਵਾਈਡ ਹੋ ਜਾਊਗਾ ਤੇ ਅਗਰ ਤੁਸੀਂ ਮੰਗਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਫੋਨ ਮਿਲ ਵੀ ਜਾਊਗਾ ਘਰ ਬੈਠੇ ਡਿਲੀਵਰੀ ਹੋ ਜਾਊਗੀ ਪਰ ਫਸਟ ਆਫ ਆਲ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪੈਣੀ ਆ ਠੀਕ ਆ ਜੀ ਤੇ ਬਾਕੀ ਐਡਰੈਸ ਵਗੈਰਾ ਅਗਰ ਤੁਹਾਨੂੰ ਨਹੀਂ ਪਤਾ ਲੱਗਦਾ ਡਿਸਕ੍ਰਿਪਸ਼ਨ 'ਚ ਲਿੰਕ ਪਾਤਾ ਹੈ ਤੇ ਮੋਬਾਈਲ ਨੰਬਰ ਵੀ ਪਾਤਾ ਹੈ ਤੇ ਤੁਹਾਨੂੰ ਸਾਰਾ ਕੁਛ ਪਤਾ ਲੱਗ ਜਾਊਗਾ ਉਹਦੇ 'ਚ ਤੇ ਬਾਕੀ ਸਰ ਨੈਕਸਟ ਇਸ ਤੋਂ ਆ ਜਾਏਗਾ ਵੀਰੇ SC2 ਆ ਜਾਏਗਾ SC2020 64 ਲੈਣਾ ਕਿਸੇ ਨੇ 64 ਮਿਲ ਜਾਏਗਾ ਠੀਕ ਹੈ ਦੋਨੇ ਵੇਰੀਐਂਟ ਅਵੇਲੇਬਲ ਆਪਣੇ ਕੋਲ 64 ਦਾ ਪ੍ਰਾਈਸ ਰਹਿਣ ਵਾਲਾ 15,500 ਰੁਪਏ ਜੇ ਕਿਸੇ ਨੇ 128 GB ਬਾਏ ਕਰਨ ਦਾ 17,500 ਰੁਪਏ ਕੰਡੀਸ਼ਨ ਸਾਰੇ ਸਾਫ਼ ਹੈ ਕੋਈ ਇਹ ਨਹੀਂ ਕਿ ਖੁੱਲ੍ਹਾ ਰਿਪੇਅਰ ਨਹੀਂ ਹੋਏਗਾ ਕੋਈ ਵੀ ਸੈੱਟ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਜੈਨੂਨ ਸੈੱਟ ਹੋਣਗੇ ਠੀਕ ਹੈ ਜੇ ਕੋਈ ਵੀ ਬੰਦਾ ਆਉਂਦਾ ਇਹ ਨਹੀਂ ਹੋਏਗਾ ਕਿ ਮਤਲਬ ਬੋਲ ਕੇ ਕੁਛ ਹੋਰ ਦੇ ਰਹੇ ਚੀਜ਼ ਹੋਰ ਨਿਕਲ ਰਹੀ ਉਹ ਚੀਜ਼ ਨਹੀਂ ਹੋਏਗੀ ਉਹੀ ਚੀਜ਼ ਮਿਲੂਗੀ ਜੋ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਤੁਹਾਨੂੰ ਠੀਕ ਆ ਜੀ ਅਤੇ ਕਈ ਆਉਂਦੇ ਨੇ ਇੰਨੀ ਦੂਰ ਤੋਂ ਵੀਰੇ ਯਾਰ ਚੀਜ਼ ਰਿਪੇਅਰ ਨਾ ਮਿਲ ਜਾਏ ਆਪਣੇ ਕੋਲ ਡੀਲ ਨਹੀਂ ਅਗਰ ਬਾਈ ਚਾਂਸ ਕੋਈ ਖਰਾਬੀ ਆ ਜਾਂਦੀ ਤਾਂ ਬੰਦਾ ਵਾਪਸ ਕਰ ਸਕਦਾ ਹਾਂਜੀ ਵੀਰੇ ਇੱਕ ਮਹੀਨੇ ਦੀ ਗਰੰਟੀ ਪੂਰੀ ਆ ਗਰੰਟੀ ਦੇ ਹਾਂਜੀ ਹਾਂਜੀ ਠੀਕ ਹੈ ਹਾਂਜੀ ਗਰੰਟੀ ਦੇ ਨਾਲ ਹੀ ਆ ਅਤੇ ਬਾਕੀ ਨੈਕਸਟ ਕਿਹੜਾ ਆਪਣੇ ਕੋਲ ਇਸ ਤੋਂ ਬਾਅਦ ਆ ਜਾਏਗਾ ਵੀਰੇ ਆਈਫੋਨ XR ਆ ਜਾਏਗਾ ਜੀ XR ਠੀਕ ਹੈ XR ਦੇ ਵਿੱਚ 128 ਰਹਿ ਗਿਆ ਹੋਊਗੀ ਠੀਕ ਹੈ ਔਰ ਕਲਰ ਆ ਤੇ ਤੁਹਾਨੂੰ ਸਿਰਫ ਔਰ ਸਿਰਫ ਪੈ ਜਾਏਗਾ ਵੀਰੇ 22,000 ਰੁਪਏ ਦਾ 22,000 ਦੇ ਵਿੱਚ 22,000 ਦੇ ਵਿੱਚ ਮਿਲ ਜਾਏਗਾ ਤੁਹਾਨੂੰ ਆਈਫੋਨ XR 128 GB ਔਰਲ ਕਲਰ ਆ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ ਸਾਰਿਆਂ ਦੀ ਸਾਫ ਆ ਠੀਕ ਹੈ ਜੀ ਇਕੱਲਾ ਫੋਨ ਹੋਏਗਾ ਤੇ ਬਾਕਸ ਮਿਲ ਜਾਏਗਾ ਨਾਲੇ ਦਾ 1 ਮਹੀਨੇ ਦੀ ਗਰੰਟੀ ਦੇ ਨਾਲ ਠੀਕ ਹੈ ਜੀ ਚਾਰਜਰ ਕਿਸੇ ਫੋਨ ਦੇ ਨਾਲ ਨਹੀਂ ਮਿਲੇਗਾ ਤੁਹਾਨੂੰ ਅਲੱਗ ਤੋਂ ਹੀ ਬਾਈ ਕਰਨਾ ਪਏਗਾ ਕਿੰਨੇ ਕੁ ਦਾ ਚਾਰਜਰ ਵੀਰੇ ਜੇ ਕਿਸੇ ਨੇ ਨਾਰਮਲ ਚਾਰਜਰ ਲੈਣਾ 5 ਵੋਲਟ ਦਾ ਉਹਨੂੰ 600-700 ਰੁਪਏ ਦਾ ਆ ਜਾਏਗਾ ਅੱਛਾ ਠੀਕ ਹੈ ਜੀ ਜੇ ਕਿਸੇ ਨੇ 20 ਵੋਲਟ ਵਾਲਾ ਲੈਣਾ 1200 ਰੁਪਏ ਦਾ ਵਧੀਆ ਮਿਲ ਜਾਂਦਾ ਬਾਕੀ ਅਸੈਸਰੀ ਵਗੈਰਾ ਕੀ ਹੁੰਦੀ ਆਪਣੇ ਕੋਲ ਅਸੈਸਰੀ ਆਪਾਂ ਅਸੈਸਰੀ ਡੀਲ ਨਹੀਂ ਕਰਦੇ ਕੋਈ ਅੱਛਾ 에어ਪੋਰਟ ਵਗੈਰਾ ਨਹੀਂ ਨਹੀਂ ਓਕੇ ਸੀਗੇ ਫਿਨਿਸ਼ ਹੋ ਗਏ ਹੋਏ ਆ ਇਸ ਟਾਈਮ ਓਕੇ ਵੈਸੇ ਆਪਾਂ ਰੱਖਦੇ ਨਹੀਂ ਸੋ ਨੈਕਸਟ ਕਿਹੜਾ ਮੋਬਾਈਲ ਆਪਣੇ ਕੋਲ ਇਸ ਤੋਂ ਅੱਗੇ ਆ ਜਾਏਗਾ ਵੀਰੇ ਆਈਫੋਨ XR ਆ ਜਾਏਗਾ ਜੀ ਆਈਫੋਨ X X64 GB ਦਾ ਪ੍ਰਾਈਸ ਰਹਿਣ ਵਾਲਾ ਤੁਹਾਨੂੰ ਸਿਰਫ ਔਰ ਸਿਰਫ ਯੂਟਿਊਬ ਕਰਕੇ ਲਾਸਟ ਰੇਟ ਹੋਏਗਾ 20,000 ਰੁਪਏ ਜਿਹਦਾ ਪਹਿਲਾਂ 21,000-22,000 ਰੇਟ ਸੀਗਾ ਹੁਣ 20,000 ਦੇ ਵਿੱਚ ਤੁਹਾਨੂੰ ਮਿਲ ਜਾਏਗਾ ਕਿੰਨੇ ਜੀਬੀ 64 GB ਵੀਰੇ ਅਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸਾਫ਼ ਆ ਕੋਈ ਉਹ ਨਹੀਂ ਖੁੱਲ੍ਹਿਆ ਜਾਂ ਰਿਪੇਅਰ ਨਹੀਂ ਆਲ ਓਵਰ ਵਧੀਆ ਕੰਡੀਸ਼ਨ 'ਚ ਤੁਹਾਨੂੰ ਮੋਬਾਈਲ ਮਿਲ ਜੂਗਾ ਅਤੇ ਠੀਕ ਹੈ ਜੀ ਹਾਂਜੀ ਅੱਗੇ ਕਲਰ ਹਰ ਇੱਕ ਵੀ ਮਿਲ ਜੂ ਕਲਰ ਇਹਦੇ ਵਿੱਚ ਵਾਈਟ ਔਰ ਬਲੈਕ ਆਉਂਦਾ ਇਸ ਟਾਈਮ ਬਲੈਕ ਪਏ ਹੋਇਆ ਵਾਈਟ ਫਿਨਿਸ਼ ਠੀਕ ਹੈ ਠੀਕ ਹਾਂਜੀ ਅਤੇ ਬਾਕੀ ਜੇ ਕੋਈ ਆਉਂਦਾ ਤਾਂ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਇੱਦਾਂ ਦੀ ਗੱਲ ਨਹੀਂ ਕਿ ਨਹੀਂ ਹੋਵੇ ਅੱਛਾ ਨੈਕਸਟ ਕਿਹੜਾ ਇਸ ਤੋਂ ਅੱਗੇ ਐਕਸੈਸ ਆ ਜਾਣਗੇ ਭਾਜੀ ਅੱਛਾ ਐਕਸੈਸ 64 GB ਆ ਜਾਏਗਾ ਸਟੋਕ 64 GB ਤੁਹਾਨੂੰ ਸਿਰਫ ਔਰ ਸਿਰਫ ਮਿਲ ਜਾਏਗਾ 23,500 ਰੁਪਏ ਦਾ ਠੀਕ ਹੈ ਠੀਕ ਹੈ ਜੀ ਨੀਟ ਐਂਡ ਕਲੀਨ ਕੰਡੀਸ਼ਨ ਹੈ ਜੀ ਮਤਲਬ ਪ੍ਰਾਈਸ ਦੇ ਵਿੱਚ ਜ਼ਿਆਦਾ ਫਰਕ ਨਹੀਂ ਹੈਗਾ 1,000-1,500 ਜਿਵੇਂ ਸੀਰੀਜ਼ ਵੱਧਦੀ ਜਾਂਦੀ ਹੈ ਛੋਟੇ ਮਾਡਲ ਦਾ ਰੇਟ ਘੱਟ ਗਿਰਦਾ ਵੱਡੇ ਮਾਡਲ ਦਾ ਰੇਟ ਜ਼ਿਆਦਾ ਗਿਰਦਾ ਅੱਛਾ ਹਾਂਜੀ ਹੁਣ ਇਹਦਾ ਵਿਚਾਰ ਦਾ ਕੀ ਕਰਨਾ ਹੁਣ 1,00,000 ਰੁਪਏ ਦਾ ਫੋਨ 1,20,000 ਦਾ ਆਇਆ ਸੀਗਾ ਹੁਣ ਇਸ ਤੋਂ ਘੱਟ ਕੀ ਹੋ ਜਾਏ ਨਹੀਂ ਬਿਲਕੁਲ ਸਹੀ ਗੱਲ ਤੇ ਬਾਕੀ ਕੰਡੀਸ਼ਨ ਸਾਰੀਆਂ ਸਾਫ ਆ ਇਹਦੇ ਵਿੱਚ ਕਲਰ ਇੱਕੋ ਹੀ ਆਉਂਦਾ ਹੁੰਦਾ ਕਲਰ ਵਿੱਚ ਇਸ ਦੇ ਵਿੱਚ ਰੋਜ਼ ਗੋਲਡ ਆਉਂਦਾ ਸਭ ਤੋਂ ਜਿਹੜਾ ਗੋਲਡ ਆ ਸਭ ਤੋਂ ਜ਼ਿਆਦਾ ਗੋਲਡ ਹੀ ਡਿਮਾਂਡ ਆ ਦੀ ਤੇ ਦੂਸਰੇ ਨੰਬਰ ਤੇ ਸਿਲਵਰ ਜਾਂ ਬਲੈਕ ਹੁੰਦਾ ਉਹ ਆਪਣੇ ਕੋਲ ਬਹੁਤ ਘੱਟ ਆਉਂਦਾ ਕਿਉਂਕਿ ਡਿਮਾਂਡ ਹੀ ਜ਼ਿਆਦਾ ਗੋਲਡ ਦੀ ਆ ਠੀਕ ਹੈ ਜੀ ਇਸ ਟਾਈਮ ਗੋਲਡ ਦਾ ਸਟਾਕ ਅਵੇਲੇਬਲ ਆ ਠੀਕ ਹੈ ਹਾਂ ਤੇ ਬਾਕੀ ਨੈਕਸਟ ਇਸ ਤੋਂ ਅੱਗੇ ਵੀਰੇ ਤੁਹਾਨੂੰ ਮਿਲੇਗਾ ਆਈਫੋਨ 11 ਆ ਜਾਏਗਾ ਬਾਈ ਜੀ ਅੱਛਾ ਜੀ ਆਈਫੋਨ 11 ਦੇ ਵਿੱਚ ਤੁਹਾਨੂੰ ਪਰਪਲ ਕਲਰ ਮਿਲ ਜਾਏਗਾ ਠੀਕ ਹੈ ਬਲੈਕ ਮਿਲ ਜਾਏਗਾ ਲਓ ਜੀ ਦੋਨੋਂ ਕਲਰ ਮਿਲ ਜੂਗੇ ਤੁਹਾਨੂੰ ਤੇ ਬਾਕੀ ਬਲੈਕ 'ਚ ਵੀ ਹੈਗਾ ਹੈ ਨਾ ਹਾਂਜੀ ਹਾਂਜੀ ਅਤੇ ਲਓ ਜੀ ਆਹ ਤੁਹਾਨੂੰ ਮੋਬਾਈਲ ਦਿਖਾ ਰਹੇ ਹਾਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਸਾਰਿਆਂ ਦੀ ਓਰੀਜਨਲ ਹੋਏਗੀ ਕੋਈ ਬੈਟਰੀ ਬੂਸਟ ਵਾਲਾ ਸਟਾਕ ਨਹੀਂ ਹੋਏਗਾ ਜਿੱਦਾਂ ਕੋਈ ਬੈਟਰੀ ਬੂਸਟ ਵਾਲੀ ਚੀਜ਼ ਹੈ ਬੈਟਰੀ ਬੂਸਟ ਦਾ ਮਤਲਬ ਦੱਸ ਦਿਓ ਵੀਰੇ ਇੱਦਾਂ ਹੁੰਦਾ ਬੈਟਰੀ ਬੂਸਟ ਦਾ ਇਹ ਹੁੰਦਾ ਕਿ ਜਿੱਦਾਂ ਬੈਟਰੀ ਕੋਈ 78 ਆ ਕੋਈ ਸਰਵਿਸ 'ਤੇ ਉਹਨੂੰ ਵਧਾ ਕੇ 90 ਕੀਤਾ ਹੋਇਆ ਉਹ ਚੀਜ਼ ਨਹੀਂ ਹੋਏਗੀ ਹਾਂ ਜਿਹੜੀ ਚੀਜ਼ ਹੋਏਗੀ ਕੋਈ ਇੱਕ ਅੱਧਾ ਸੈੱਟ ਤਾਂ ਆਪਾਂ ਦੱਸ ਕੇ ਦੇਵਾਂਗੇ ਕਿਸੇ ਨੂੰ ਇਹ ਨਹੀਂ ਕਿ ਮਿਸਗਾਈਡ ਕਰਕੇ ਕਿਸੇ ਨੂੰ ਨਹੀਂ ਦੇਵਾਂਗੇ ਠੀਕ ਹੈ ਜੀ ਕੰਡੀਸ਼ਨ ਬਿਲਕੁਲ ਸਾਫ਼ ਆ ਠੀਕ ਹੈ ਜੀ ਕਿਸੇ ਨੇ 128 GB ਬਾਏ ਕਰਨਾ ਤਾਂ ਸਿਰਫ ਔਰ ਸਿਰਫ ਤੁਹਾਨੂੰ ਯੂਟਿਊਬ ਕਰਕੇ ਪਏਗਾ 29,000 ਰੁਪਏ ਦਾ ਜੇ ਕਿਸੇ ਨੇ 64 GB ਬਾਏ ਕਰਨਾ ਤਾਂ ਤੁਹਾਨੂੰ 26-27 ਦੇ ਵਿੱਚ ਮਿਲੇਗਾ 128 GB ਰਹਿਣਾ ਤਾਂ 29-30 ਦੇ ਵਿੱਚ ਪਏਗਾ ਅਤੇ ਕੰਡੀਸ਼ਨ ਆ ਸਾਰਿਆਂ ਦੀ ਸਾਫ਼ ਹੈ ਬੇਫਿਕਰ ਹੋ ਕੇ ਲੈ ਕੇ ਜਾਓ ਇਹ ਨਹੀਂ ਕਿ ਕੋਈ ਲੈ ਕੇ ਜਾ ਰਿਹਾ ਬੰਦਾ ਕੋਈ ਯਾਰ ਸੈਕਿੰਡ ਹੈਂਡ ਚੀਜ਼ ਲੈ ਰਿਹਾ ਤਾਂ ਕੱਲ੍ਹ ਨੂੰ ਕੰਪਲੇਂਟ ਆਏਗੀ ਉਹ ਚੀਜ਼ ਆਪਣੇ ਕੋਲ ਨਹੀਂ ਮਿਲੇਗੀ ਵੀਰੇ ਚਲੋ ਇਹ ਤਾਂ ਹੋ ਗਈ ਸੈਕਿੰਡ ਹੈਂਡ ਦੀ ਗੱਲ ਅਗਰ ਤੁਹਾਡੇ ਕੋਲ ਕੋਈ ਨਿਊ ਬਾਏ ਕਰਨਾ ਹੋਵੇ ਕਿਸੇ ਨੇ ਤਾਂ ਉਹ ਵੀ ਮਿਲ ਜੂ ਅਵੇਲੇਬਲ ਨਿਊ ਵੀਰੇ ਕੁਛ ਮਾਡਲ ਅਵੇਲੇਬਲ ਹੁੰਦੇ ਨੇ ਜਿੱਦਾਂ 12 ਸੀਰੀਜ਼ 11 ਸੀਰੀਜ਼ ਮਿਲ ਜਾਏਗੀ ਤੁਹਾਨੂੰ ਤੇ ਗਲੋਬਲ ਲੈਣੇ ਗਲੋਬਲ ਮਿਲ ਜਾਣਗੇ ਠੀਕ ਹੈ ਹਾਂਜੀ ਤੇ ਬਾਕੀ ਇਸ ਤੋਂ ਅੱਗੇ ਕਿਹੜਾ ਇਸ ਤੋਂ ਅੱਗੇ ਭਰਾ ਆ ਜਾਏਗਾ ਸਾਡਾ 11 ਪ੍ਰੋ ਆ ਜਾਏਗਾ 64 GB ਔਰ 256 ਓਕੇ ਇਹਦੇ ਵਿੱਚ ਤੁਹਾਨੂੰ 64 ਦੇ ਵਿੱਚ ਗ੍ਰੇ ਕਲਰ ਮਿਲ ਜਾਏਗਾ ਠੀਕ ਹੈ ਜੀ 11 ਪ੍ਰੋ 64 GB ਸਿਰਫ ਔਰ ਸਿਰਫ ਤੁਹਾਨੂੰ ਪਏਗਾ ਯੂਟਿਊਬ ਕਰਕੇ ਵੀਰੇ 35,000 ਰੁਪਏ ਦਾ ਜਿੱਦਾਂ ਪਹਿਲਾਂ 37 ਜਾਂ 38,000 ਰੇਟ ਸੀਗਾ ਹੁਣ ਤੁਹਾਨੂੰ 35,000 'ਚ ਪੈ ਜਾਏਗਾ ਨੀਟ ਐਂਡ ਕਲੀਨ ਸੈੱਟ
ਦੋਨੇ ਪੀਸ ਪਏ ਹੋਏ ਨੇ ਜੀ ਨੀਟ ਐਂਡ ਕਲੀਨ ਕੰਡੀਸ਼ਨ ਹੈ ਬਾਕੀ ਇੱਕ ਹੋਰ ਪ੍ਰੋਬਲਮ ਆ ਰਹੀ ਹੈ ਤੇ ਜਦੋਂ ਨਵਾਂ ਫੋਨ ਲੈਂਦਾ ਕਿਸੇ ਨੂੰ ਆਈਡੀ ਵਗੈਰਾ ਨਹੀਂ ਬਣਾਉਣੀ ਆਉਂਦੀ ਜਾਂ ਕੁਝ ਉਹ ਤਾਂ ਵੀਰੇ ਆਪਾਂ ਬਣਾ ਕੇ ਦਿੰਦੇ ਆ ਅੱਛਾ ਸਾਰਾ ਕੁਝ ਕਰਕੇ ਦਿੰਦੇ ਹਾਂ ਹਾਂਜੀ ਠੀਕ ਹੈ ਤੇ ਕੰਪਲੀਟ ਕਰਕੇ ਦਿੰਦੇ ਆ ਨਾ ਐਪਲ ਦੀ ਆਈਡੀ ਪੂਰਾ ਕੀ ਲੱਗਦਾ ਵਧੀਆ ਸੁਣਾ ਸਰ ਤਾਲੀਆਂ ਦੱਸਿਓ ਹਾਂਜੀ ਪੌਜ਼ ਕਰ ਦਿਓ ਉੱਥੇ